ਕਹਿੰਦੇ ਵੀ ਤੁਸੀਂ ਮੈਨੂੰ ਸੱਚੀ ਗੱਲ ਦੱਸ ਦਿਓ, ਨਹੀਂ ਤੁਹਾਡੀ ਕੁੜੀ ਹਫ਼ਤੇ ਤੱਕ ਇੱਥੇ ਆਜੂਗੀ, ਡਿਪੋਰਟ ਹੋ ਗਏ ਅਤੇ ਤੁਹਾਡੇ 'ਤੇ 7 ਪਰਚੇ ਹੋ ਗਏ ਆ, 2 ਕੁੜੀ ਦੇ ਪਿਓ 'ਤੇ, 5 ਕੁੜੀ 'ਤੇ, ਅਤੇ ਉਹ ਕੁੜੀ ਮੁੰਡੇ ਦੇ ਮਾਂ ਪਿਓ ਅਤੇ ਉਹਦੇ ਚਾਚੇ ਤਾਂ ਇਹ ਗੱਲ ਕਹਿ ਰਹੇ ਆ ਵੀ ਕੁੜੀ ਛੇਤੀ ਛੇਤੀ 'ਤੇ ਆਵੇ, ਅਸੀਂ ਉਹਨੂੰ ਜੇਲ੍ਹ 'ਤੇ ਫਾਂਸੀ ਚੜ੍ਹਾਈਏ। ਉਹ ਜੀ ਆਪਣੇ 7:30-8 ਵਜੇ ਘਰ ਆਏ ਜੀ, ਬਾਲ ਕੇ ਗੱਡੀ ਲਾ ਲਈ ਜੀ, ਮੈਂ ਕੱਖ ਪਾਈ ਹੁੰਦਾ ਸੀ, ਕੱਖ ਪਾਉਂਦਾ ਮੈਂ ਆ ਗਿਆ ਜਦੋਂ ਗੱਡੀ ਆ ਗਈ ਜੀ ਘਰ। ਉਦੋਂ ਬਾਅਦ ਉਹ ਉੱਤੇ ਇੱਕ ਮਗਰ ਬੈਠਾ ਜੀ, ਜਿਹੜਾ ਮੁਲਾਜ਼ਮ ਬਣਿਆ ਸੀ, ਦੂਜਾ ਡਰਾਈਵਰ ਚਲਾਉਂਦਾ ਸੀ ਜੀ। ਉਹ ਉੱਤਰ ਕੇ ਮੇਰੇ ਘਰ ਆ ਗਏ, ਮੈਂ ਬੈਠੋ ਜੀ, ਚਾਹ ਪਾਣੀ ਪੀਓ, ਪਾਣੀ ਪਾਣੀ ਪਿਆ। ਉਦੋਂ ਬਾਅਦ ਮੈਨੂੰ ਉਠਾ ਕੇ ਉਹ ਕਹਿੰਦਾ ਵੀ ਬਾਹਰੇ ਆ, ਬਾਹਰੇ ਆਪਦੀ ਗੱਡੀ ਕੋਲ ਲੈ ਗਿਆ ਮੈਨੂੰ। ਉਦੋਂ ਆਉਣਾ ਪਰੇ ਜਾ ਕੇ ਮੈਨੂੰ ਕਹਿੰਦਾ ਤੇਰੇ ਨਾਲ ਗੱਲ ਕਰਨੀ ਆ ਵੀ ਇੱਥੇ ਨਹੀਂ ਕਰਨੀ ਹੈਗੀ। ਮੈਂ ਕਿਹਾ ਮੇਰਾ ਤਾਂ ਘਰ ਇਹੀ ਆ ਜੀ, ਹੋਰ ਮੈਂ ਕਿੱਥੇ ਕਰੂੰਗਾ ਫਿਰ। ਅਤੇ ਮੈਨੂੰ ਕਹਿੰਦਾ ਵੀ ਇੱਥੇ ਨਹੀਂ ਕਰਨੀ, ਇੱਥੇ ਆਂਟੀ ਵਰਗੀਆਂ ਬੈਠੀਆਂ ਨੇ, ਬੁੜੀਆਂ 'ਚ ਗੱਲ ਨਹੀਂ ਹੁੰਦੀ। ਉਦੋਂ ਬਾਅਦ ਮੈਨੂੰ ਬਾਹਰ ਜਾ ਕੇ ਕਹਿੰਦਾ ਵੀ ਕੋਈ ਹੋਰ ਜਗ੍ਹਾ ਦੇਖ। ਉੱਥੇ ਮੇਰੇ ਚਾਚੇ ਦਾ ਮੁੰਡਾ ਬਾਹਰ ਨਿਕਲਿਆ ਜੀ, ਮੈਂ ਕਿਹਾ ਵੀ ਉਹ ਕੋਠੀ ਇਹਨਾਂ ਦੀ ਆ, ਉੱਥੇ ਬੈਠ ਕੇ ਗੱਲ ਕਰ ਲਓ, ਮੈਂ ਤਾਂ ਅਨਪੜ੍ਹ ਹਾਂ। ਮੈਨੂੰ ਕਹਿੰਦਾ ਵੀ ਮੈਨੂੰ ਗੱਡੀ ਦਾ ਨੰਬਰ ਦਿਓ ਦਵਾ। ਮੈਂ ਕਿਹਾ ਮੇਰੇ ਕੋਲ ਕਿੱਥੇ, ਮੈਂ ਤਾਂ ਅਨਪੜ੍ਹ ਸੁਣਨ ਵਾਲਾ ਜੀ ਗੱਲਾਂ। ਅਤੇ ਉਦੋਂ ਬਾਅਦ ਮੇਰੇ ਚਾਚੇ ਦਾ ਮੁੰਡਾ ਬਾਹਰੇ ਆ ਗਿਆ, ਮੈਂ ਉਹਨੂੰ ਹਾਕ ਮਾਰ ਲਈ ਜੀ। ਉਹ ਉਹਨੂੰ ਮੈਂ ਕਿਹਾ ਵੀ ਆਹ ਬੰਦੇ ਨੂੰ ਮਿਲੋ ਜੀ ਆ ਕੇ। ਉਹ ਮਿਲਿਆ, ਉਹਨੂੰ ਨਾਲ ਲੈ ਗਿਆ ਘਰ ਨੂੰ, ਅੰਦਰ ਬਹਾ ਲਿਆ ਜੀ। ਜਦੋਂ ਬਹਾ ਲਿਆ ਉਹਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ, ਉਹਨੂੰ ਜਾਣੇ ਰਾਹ ਜਾਣਾ ਕੋਈ ਦੇ ਵਿੱਚ ਮਾਰ ਕੇ। ਉਦੋਂ ਬਾਅਦ ਅਸੀਂ ਚਾਹ ਪਾਣੀ 'ਚ ਉਹਨੂੰ ਲਿਜਾ ਲਿਆ, ਠੰਡਾ ਠੁੰਡਾ ਪਿਆ, ਠੰਡਾ ਠੁੰਡਾ ਪਿਆ ਕੇ ਮੇਰੇ ਚਾਚੇ ਦਾ ਮੁੰਡਾ ਕਹਿੰਦਾ ਵੀ ਸਰਪੰਚ ਨੂੰ ਲਿਖਿਆ। ਉਦੋਂ ਬਾਅਦ ਮੈਂ ਮੋਟਰਸਾਈਕਲ ਲੈ ਕੇ ਜਾ ਕੇ ਜੀ ਸਰਪੰਚ ਨੂੰ ਬੁਲਾ ਕੇ ਲਿਆ। ਸਰਪੰਚ ਨੇ ਆ ਕੇ ਪੁੱਛਿਆ ਵੀ ਕੀ ਗੱਲ ਆ, ਕਿੱਥੋਂ ਆਇਆ ਤੂੰ? ਅਤੇ ਉਹਨੂੰ ਕੋਈ ਰਾਹ ਨਹੀਂ ਸਮਝ ਕੇ ਦਿੱਤਾ ਜੀ। ਉਦੋਂ ਬਾਅਦ ਸਰਪੰਚ ਨੇ ਮੁਲਾਜ਼ਮਾਂ ਨੂੰ ਫੋਨ ਕਰਤਾ ਜੀ, ਚੌਂਕੀ ਉਹ ਇਹਨੇ ਮੁਲਾਜ਼ਮਾਂ ਗਈ, ਬਾਕੀ ਡਰਾਈਵਰ ਮੇਰੇ ਘਰ ਬੈਠਾ ਜੀ, ਉਹ ਮੇਰੇ ਚਾਚੇ ਦੇ ਘਰ ਬੈਠਾ ਜੀ। ਕਹਿੰਦੇ ਅਸੀਂ ਕਨੇਡਾ ਤੋਂ ਆਏ ਜੀ, ਤੁਹਾਡੀ ਕੁੜੀ 8 ਦਿਨਾਂ 'ਚ ਘਰ ਆਜੂ, ਪੈਸੇ ਮੰਗਦੇ ਸੀ, ਕਹਿੰਦੇ ਸਾਡੀ 2 ਲੱਖ ਰੁਪਇਆ ਫੀਸ ਆ ਜੀ, ਤੁਹਾਡੇ ਸਾਰਾ ਕੁਛ ਬੱਚਤ ਕਰ ਦਿਆਂਗੇ, ਤੁਹਾਡੇ ਦੇ 7 ਪਰਚੇ ਹੋਏ ਜੀ, ਅੰਦਰ ਆ ਬੱਚੇ ਜੀ, ਮੈਂ ਦਾਖਲੀ ਸੀ। ਹਾਂ ਵੀ 2 ਲੱਖ ਰੁਪਇਆ ਸਾਡੀ ਫੀਸ ਆ, 50 ਪਹਿਲਾਂ ਦੇ ਦਿਓ, ਡੂਰ ਬਾਅਦ 'ਚ ਦੇ ਦਿਓ, ਤੁਹਾਡਾ ਸਾਰਾ ਮਸਲਾ ਹੱਲ ਕਰ ਦਿਆਂਗੇ। 2 ਜੀ, ਹੁਣ ਤਾਂ ਅਸੀਂ ਪਰਚਾ ਕਰਾ ਰਹੇ ਹਾਂ, ਕੀ ਕਰੀਏ ਜੀ, ਹੁਣ ਪਰੇਸ਼ਾਨ ਤਾਂ ਪਹਿਲਾਂ ਹੀ ਹਾਂ, ਇਹ ਆ ਕੇ ਹੋਰ ਸਾਨੂੰ ਬਹੁਤ ਤੰਗ ਕਰ ਰਹੇ, ਕੀ ਪਤਾ ਜੀ, ਪਰਮਾਤਮਾ ਨੂੰ ਪਤਾ, ਝੂਠ ਮੈਂ ਮਾਰਿਆ ਨਾ ਮਾਰਾਂ, ਨਹੀਂ ਕੋਈ ਹੈਗੀ, ਮੈਂ ਕਹਿੰਦਾ ਜੀ ਹੋਰ। ਇਹ ਰਾਤ ਜੀ ਸਾਨੂੰ 8 ਵਜੇ ਫੋਨ ਕਰਿਆ ਸਰਪੰਚ ਸਾਹਿਬ ਨੂੰ, ਮੈਨੂੰ ਵੀ, ਅਸੀਂ ਮੌਕੇ 'ਤੇ ਪਹੁੰਚੇ ਹਾਂ ਜਾ ਕੇ ਇਹਦੇ ਤਾਏ ਦੇ ਜਗਦੇਵ ਸਿੰਘ ਦੇ ਤਾਏ ਦੇ ਘਰ, ਉੱਥੇ ਬੈਠਾ ਸੀਗਾ ਜਿਹੜਾ ਜਲੰਧਰ ਕੰਨੂ ਆਇਆ ਵੀ ਸ਼ਖਸ, ਨਾਲ ਉਹਦੇ ਇੱਕ ਗੱਡੀ ਲੈ ਕੇ ਆਇਆ ਸੀਗਾ, ਉਹ ਮੁੰਡਾ ਸੀਗਾ, ਉਹ ਇਹਦੇ ਜਗਦੇਵ ਦੇ ਆਪਦੇ ਘਰ ਬੈਠਾ ਸੀ। ਅਤੇ ਉੱਥੇ ਜੋ ਜਾ ਕੇ ਪੁੱਛਿਆ, ਉਹ ਕਹਿੰਦਾ ਜੀ ਮੈਂ ਤਾਂ ਕਨੇਡਾ ਤੋਂ ਆਇਆ, ਸਰਕਾਰੀ ਮੁਲਾਜ਼ਮ ਹਾਂ ਅੰਬੈਸੀ ਤੋਂ, ਅਤੇ ਵੀ 6 ਦਿਨਾਂ ਦੇ 7 ਦਿਨਾਂ ਦੇ ਅੰਦਰ ਅੰਦਰ ਨਹੀਂ ਤੁਹਾਡੀ ਕੁੜੀ ਘਰ ਆਜੂਗੀ, ਇਹਨਾਂ ਤੋਂ ਪੈਸੇ ਦੀ ਮੰਗ ਕਰੀ 2 ਲੱਖ ਰੁਪਈਏ ਦੀ, ਵੀ 50,000 ਮੈਨੂੰ ਹੁਣ ਦੇ ਦਿਓ, 1.5 ਲੱਖ ਬਾਅਦ 'ਚ ਦੇ ਦਿਓ। ਉਹਦੀ ਅਸੀਂ ਪੁਲਿਸ ਚੌਂਕੀ ਹੰਡਿਆਇਆ ਨੂੰ ਫੋਨ ਕਰਤਾ, ਮੁਲਾਜ਼ਮ ਸਾਹਿਬਾਨ ਇੰਚਾਰਜ ਸਾਹਿਬ ਉਹਦੀ ਆ ਗਏ, ਨਾਲ ਦੀ ਨਾਲ ਗ੍ਰਿਫਤਾਰ ਕਰਾਤੇ। ਅੱਜ ਇਹਨਾਂ ਦੇ ਪਰਿਵਾਰ ਦੇ ਵੀ ਬਿਆਨ ਹੋਏ ਨੇ, ਜੇ ਜਿਹੜਾ ਤਾਏ ਦੇ ਮੁੰਡੇ ਦੇ ਘਰ ਬੈਠੇ ਸੀ ਉਹਦੇ ਬਿਆਨ ਦਰਜ ਕਰਾਤੇ, ਪਰਚਾ ਦਰਜ ਹੋ ਰਿਹਾ ਜੀ, ਬਿਲਕੁਲ ਤੰਗ ਪਰੇਸ਼ਾਨ ਕਰ ਰਿਹਾ। ਪਹਿਲਾਂ ਹੀ ਇਹਨਾਂ 'ਤੇ ਮੁਸੀਬਤ ਪੈ ਗਈ, ਅਤੇ ਇਹ ਜਿਹੇ ਲੋਕ ਆ ਕੇ ਧੋਖੇ ਧੜੀ ਵਾਲੇ ਇਹਨਾਂ ਨੂੰ ਨਜਾਇਜ਼ ਤੰਗ ਕਰ ਰਹੇ ਆ, ਇਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਹੋਰ ਕਿਸੇ ਨੂੰ ਨਾ ਤੰਗ ਕਰਨੇ। ਵਿਰਿੰਦਰ ਤੋਂ ਆਇਆ ਵੀਰ, ਮੈਂ ਬਸ ਇਹਨਾਂ ਨਾਲ ਗੱਲਬਾਤ ਹੀ ਕਰਨ ਆਇਆ ਸੀਗਾ, ਸਮਝ ਬਾਰੇ ਹੋਰ ਕੁਛ ਨਹੀਂ, ਨਾ ਮੈਂ ਇਹਨਾਂ ਤੋਂ ਕੋਈ ਫਰੋਤੀ ਮੰਗੀ, ਨਾ ਕੋਈ ਪੈਸਾ ਮੰਗਿਆ ਸੀਗਾ, ਜਲਦੀ ਉਹ ਵੀ ਕੇਸ ਵਗੈਰਾ ਹੈਗਾ ਜਿਵੇਂ ਇਹਨਾਂ ਨਾਲ ਜਸ ਐਸਾ ਸਿੰਪਤੀ ਨੂੰ ਗੱਲ ਵਗੈਰਾ ਕਰਨ ਆਇਆ ਸੀਗਾ, ਬਾਕੀ ਜੋ ਪਿੰਡ ਦੇ ਸਰਪੰਚ ਵਿੱਚ ਜਵਾਨ ਵੀ ਪਤਾ, ਮੈਂ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ, ਨਾ ਕੋਈ ਪੈਸੇ ਦੀ ਮੰਗ ਕੀਤੀ। ਮੈਂ ਵੈਸੇ ਅਕਾਊਂਟੈਂਟ ਆ ਜੀ, ਤਾਂ ਕੰਪਨੀ ਵਗੈਰਾ ਦੇ ਅਕਾਊਂਟ ਵਗੈਰਾ ਹੈਂਡਲ ਕਰਦਾ, ਫਾਈਨੈਂਸ ਰਿਲੇਟਡ ਆ। ਬਸ ਇੱਦਾਂ ਹੀ ਜਿੱਦਾਂ ਕਿ ਮੈਂ ਖਬਰਾਂ ਵਿੱਚ ਵੀ ਦੇਖਿਆ, ਕੇਸ ਵਗੈਰਾ ਵੀ ਦੇਖਿਆ ਹੈਗਾ, ਅਤੇ ਮੈਂ ਤਾਂ ਸਿੰਪਤੀ ਮੈਂ ਗੱਲ ਕਰਨਾ ਆਇਆ ਸੀਗਾ ਕਿ ਜਿਸ ਤਰ੍ਹਾਂ ਕੰਸਲਟੈਂਟ ਕਿ ਮੈਂ ਕੁਛ ਹੈਲਪ ਹੋ ਸਕੇ ਤਾਂ
ਕੁਛ ਸਮੇਂ ਲੱਗਿਆ ਮੈਂ ਕੁਛ ਗੱਲਬਾਤ ਕਰ ਸਕਾਂ ਉਹਨਾਂ ਲੱਗਿਆ ਕਿ ਸ਼ਾਇਦ ਮੈਂ ਕੋਈ ਫਰੋਡ ਨਹੀਂ ਜਾਂ ਮੈਂ ਪੈਸੇ ਪੂਸੇ ਇੱਦਾਂ ਦੀ ਮੈਂ ਕੋਈ ਮੰਗ ਨਹੀਂ ਕੀਤੀ ਉਹਨਾਂ ਕੋਲੋਂ ਨਾ ਮੈਂ ਉਹਨਾਂ ਨੇ ਕਿਹਾ ਕਿ ਮੈਂ ਇਮੀਗ੍ਰੇਸ਼ਨ ਕੰਸਲਟੈਂਟ ਦਾ ਸੀਗਾ ਮੈਂ ਸਟਾਫ ਨੂੰ ਵੀ ਦੱਸਿਆ ਕਿ ਮੈਂ ਇੱਦਾਂ ਕੰਮ ਕਰਿਆ ਕੋਰਸ ਬਾਰੇ ਕੀਤਾ ਸੀਗਾ ਹੋਰ ਮੈਂ ਉਹਨਾਂ ਨੂੰ ਇਸ ਤੋਂ ਇਲਾਵਾ ਕੋਈ ਵੀ ਦੇ ਗੱਲ ਨਹੀਂ ਕੀਤੀ ਨਹੀਂ ਜੀ ਬੇਅੰਤ ਕੌਰ ਇੱਕ ਕੁੜੀ ਕੈਨੇਡਾ ਦੇ ਵਿੱਚ ਹੈ ਜਿਹਦਾ ਬਾਪ ਦਾ ਨਾਂ ਜਗਰੇਵ ਸਿੰਘ ਖੁਰਜੀ ਕਲਾਂ ਰਹਿਣ ਵਾਲੇ ਹੈ ਉੱਥੇ ਇੱਕ ਨੌਜਵਾਨ ਆਇਆ ਸੀ ਕੱਲ੍ਹ ਨਵਦੀਪ ਸਿੰਘ ਭੋਗਪੁਰ ਜ਼ਿਲ੍ਹਾ ਜਲੰਧਰ ਦਾ ਜਿਹਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਦੇ ਪਰਚੇ ਦਰਜ ਹੋ ਗਏ ਅਤੇ ਮੈਂ ਤੁਹਾਡਾ ਫਾਇਦਾ ਕਰਦਾ ਮੈਂ ਸਰਕਾਰੀ ਕੈਨੇਡਾ ਤੋਂ ਇਮੀਗ੍ਰੇਸ਼ਨ ਅਫਸਰ ਹਾਂ ਸਰਕਾਰੀ ਮੈਂ ਤੁਹਾਡਾ ਫਾਇਦਾ ਕਰ ਸਕਦਾ ਉਹਨਾਂ 2 ਲੱਖ ਰੁਪਏ ਮੰਗ ਕੀਤੀ ਸੀ 50 ਲੱਖ 50,000 ਰੁਪਏ ਅੱਜ ਉਹਨਾਂ ਤੋਂ ਲੈਣੇ ਕੀਤੇ ਸੀ ਅੱਜ ਦੁਬਾਰੇ ਫਿਰ ਆਉਣਾ ਸੀ ਜਗਦੇਵ ਸਿੰਘ ਦੇ ਬਿਆਨ 'ਤੇ ਪਰਚਾ ਦਰਜ ਕੀਤਾ ਅਤੇ ਉਹਨੂੰ ਬੰਦੇ ਨੂੰ ਕਾਬੂ ਕਰ ਲਿਆ ਤਫਤੀਸ਼ ਜਾਰੀ ਹੈ ਇਸ ਨੇ ਦੱਸਿਆ ਵੀ ਮੈਂ ਕੈਨੇਡਾ ਤੋਂ ਇਮੀਗ੍ਰੇਸ਼ਨ ਸਰਕਾਰੀ ਅਫਸਰ ਹਾਂ ਮੈਂ ਵੈਰੀਫਿਕੇਸ਼ਨ ਕਰਨ ਵਾਸਤੇ ਆਇਆ ਵੀ ਜਿਹੜੇ ਤੁਹਾਡੇ 'ਤੇ ਮੁਕੱਦਮੇ ਦਰਜ ਹੋਇਆ ਮੈਂ ਤੁਹਾਡਾ ਉਹਨਾਂ ਮੁਕੱਦਮੇ ਉਹ ਕਰ ਦੂੰ ਬਾਕੀ ਕੁੜੀ ਹੈ ਜਿਹੜੀ ਕੈਨੇਡਾ ਤੋਂ ਮਤਲਬ ਕਿ ਇੰਡੀਆ ਹਫ਼ਤੇ ਦੇ ਅੰਦਰ ਆ ਜੂਗੀ ਉਹਨੂੰ ਬਚਾ ਲੂੰਗਾ ਅਤੇ ਇੱਕੋ ਹੀ ਬੰਦਾ ਉਹ ਬੰਦਾ ਫੜਿਆ ਗਿਆ ਜਿਹੜਾ ਕਾਰ ਕਿਰਾਏ 'ਤੇ ਲੈ ਕੇ ਆਇਆ ਸੀ ਉਹਦਾ ਕੋਈ ਕਸੂਰ ਨਹੀਂ ਉਸ ਬੰਦੇ ਨੂੰ ਵੀ ਭੁਲੇਖੇ 'ਚ ਰੱਖ ਕੇ ਲੈ ਕੇ ਆਇਆ ਇਹ ਨਵਦੀਪ ਸਿੰਘ ਹੈ ਭੋਗਪੁਰ ਜ਼ਿਲ੍ਹਾ ਜਲੰਧਰ ਦਾ ਇਹ ਪਹਿਲਾਂ ਬਾਹਰ ਬੋਲ ਜਾ ਕੇ ਆਇਆ ਅਤੇ ਪੜ੍ਹਿਆ ਲਿਖਿਆ ਸ਼ਾਰਪੋ ਮੈਡ ਇਹ ਮੁਕੱਦਮਾ ਨੰਬਰ ਦਰਜ ਕੀਤਾ ਜੀ 385/419/170/506 ਪੜਤਾਲ ਜਾਰੀ ਹੈ ਪੜਤਾਲ ਤੋਂ ਬਾਅਦ ਪਤਾ ਕਰੋ ਨਹੀਂ ਫਿਲਹਾਲ ਤਾਂ ਦਰਜ ਕੀਤਾ ਗਿਆ ਪੜਤਾਲ ਕਰ ਰਹੇ ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।